सर छज्जी मार वंडा लभ जाएगा इंशाल्लाह। मैं डिस्ट्रीब्यूशन लै रहा, मैं थोड़ा जा बिजी सा, हर दोस्त नु पूरे पाकिस्तान में भी डिलीवरी देंगे। लेकिन जो वंडा तुम पावना है ना जी, उनका एक महीने का खर्चा है 836 रुपए। 836 रुपए मैं टोटल थानू सारा करके देंगा। अच्छा, जनाब डेढ़ महीना हो। अगली गल, एक महीना होर जी, ठीक है, एक महीना जेड़ा इत्थे डेढ़ महीना मुकम्मल हो गया। हाँ जी, जेड़ा अगला महीना है ना जी। हाँ जी, ठीक है, उन्दे वेच आ गया। हाँ जी, 49,792 रुपए कट्टी समेत महीना वेच गबन हो जावे, कट्टी समेत खर्चा आएगा, खर्ची कट्टी समेत। जी अस्सलाम वालेकुम। वालेकुम अस्सलाम प्यारे भाई, की हाल चाल है? अल्लाह का शुक्र, तुसी सुनाओ जी अदर साहब। अल्हम्दुलिल्लाह, काफी दोस्तों की फरमाइश थी, ख्वाहिश थी भाई भाई जवेद को दोबारा जाओ, ਉਹਨਾਂ ਕੋਲੋਂ ਇੱਕ ਦਿਨ ਤੋਂ ਲੈ ਕੇ ਟੋਟਲੀ ਖਰਚਾ ਦੱਸੋ। ਅੱਜ ਸਾਨੂੰ ਵਜ਼ਾਹਤ ਦੇ ਨਾਲ ਸਾਰੀਆਂ ਗੱਲਾਂ ਭਾਈਜਾਨ ਦੱਸੋ ਔਰ ਉਹਨਾਂ ਦੀਆਂ ਪਰੇਸ਼ਾਨੀਆਂ ਵੀ ਖਤਮ ਕਰਾਓ। ਜੀ ਠੀਕ ਹੋ ਗਿਆ। ਅੱਛਾ ਸਾਹਿਬ, ਤੋਂ ਪਹਿਲੇ ਜਿਸ ਦਿਨ ਕਟੀਆਂ ਲੈ ਕੇ ਤੁਸੀਂ ਆਉਣਾ ਹੈ ਨਾ, ਹਾਂਜੀ ਹਾਂਜੀ, ਉਸ ਦਿਨ ਇਹ ਫੀਡਰ ਤੁਸੀਂ ਲੈ ਰਹੇ ਨੇ। ਅੱਛਾ, ਇਹ ਫੀਡਰ ਕਿੱਥੋਂ ਮਿਲਣੇ ਨੇ? ਇਹ ਮੈਂ ਸਾਈਵਾਲ ਦੇ ਵਿੱਚੋਂ ਜੋਗੀ ਚੌਕ ਅਲਹਵਾਨ ਵਾਲਿਆਂ ਕੋਲ ਲੈ ਨੇ, 1275 ਰੁਪਏ ਦਾ ਫੀਡਰ ਹੈ। ਅੱਛਾ, ਨਾਲ ਇਹਦੇ ਹਰ ਚੀਜ਼ ਮੌਜੂਦ ਹੈ। ਅੱਛਾ ਠੀਕ ਹੈ, ਇਹ ਫੀਡਰ ਤੁਸੀਂ ਲੈਣਾ ਹੈ। ਫੀਡਰ ਲਵਣ ਤੋਂ ਬਾਅਦ ਤੁਸੀਂ ਅਗਰ ਹੱਥ ਨਾਲ ਪਵਾ ਸਕਦੇ ਜੇ, ਇਸ ਫੀਡਰ ਨਾਲ ਹੱਥ ਨਾਲ ਵੀ ਪਵਾਇਆ ਜਾ ਸਕਦਾ ਹੈ। ਅੱਛਾ, ਅਗਰ ਹੱਥ ਨਾਲ ਨਹੀਂ ਪਵਾਉਣਾ परेशान हो बैठे ने, उन्हां दी परेशानी दा हज हल कर दो चौधरी साहब। हां जी, अच्छा भाई जान, जेड़ा दूध दा बैग है ना जी, जी जी, वो 10,500 रुपए दूध दा बैग। दूध दा बैग 10,500 दा गोंदल वालेयां दा, गोंदल वालेयां दा किथों मिलेगा? किसी भी अच्छी दुकान तो मार्ट तो तुसी ले सकते। नहीं, मेरा इत्थे एक सवाल थोड़ी मैं गल कटना चाहना, दोस्तों ने फोन किया आजाद कश्मीर, उन्हें साढ़े लागे केड़ी जगह मिलेगा? एफटाबाद वाला फोन किया, किसी ने ना मिले तो वो इत्थे पैसे भिजवा दे, मैं उन्होंने ऑनलाइन करवा देंगे। ऑफर आ गई, लाहौरों भी मिल सकता जे। हाँ जी, मुल्तानों भी मिल सकता, जिथों भी कोई आवान आलावान वालों की दुकान है या जानवरों की दवाई वाली उतो मिल सकता। वाह जी वाह। अच्छा जी, फी बैग 10,500 रुपए का है, वादा घाटा होता रहता है, 500 कदे थले कदे, ठीक है, बिल्कुल, वजन होता है 25 किलो। जी जी ठीक है, फी 1 किलो नाल 9 किलो दुध बनता है। 1 किलो दे नाल 9 किलो दुध बनता है? हाँ जी, फी किलो खुशक दुध 420 रुपए का पैदा है। खुशक दुध 420 रुपए का पेगा? हाँ जी, 9 किलो दुध बन जाता है, 8 किलो पानी, 1 किलो दुध। खुश्क दुध 1 किलो पाना है? 1 किलो पाना है। 8 किलो पानी पाना है? हाँ जी। उनका मिक्स करने का की तरीकाकार है? उनका मिक्स करने का तरीकाकार है, गर्म पानी होवे, हाँ जी, 45 डिग्री ते रख लो। अच्छा, बेच दुध पाओ, मदानी चला लो। हाँ जी, जिन्हें 40-50 रखनी हो वाशिंग मशीन ले आवे। अच्छा अच्छा, बिल्कुल, उन दे विच पा दियो। अच्छा, ठीक है जी जी, ओ दानो फी लीटर जेड़ा है ना 46.66 रुपए दा पैंदा है। 46.66 रुपए दा? 46.66 रुपए दा। अच्छा अच्छा, तुसी सर 15 दिन, पहले 15 दिन जी जी ठीक है, जानवर नु आवेगा ओनु एंटीबायोटिक लाउंदा, इंक्वायर ला लो एंटीबायोटिक, विटामिन AD3 या MEY का 2-2 CC ओनु ला दे जाओ। पहले दिन तुसी ग्लूटालैक्स ला दो, दूसरे दिन ओनू ला दो दूसरा MEY काम या AD3, हर तीसरे दिन बाद रिपीट कर दे। अच्छा,
1 ਕਿਲੋ ਸਵੇਰ 1 ਕਿਲੋ ਸ਼ਾਮ ਉਹਨਾਂ ਨੂੰ ਦੁੱਧ ਪਿਲਾਣਾ ਹੈ 1 ਕਿਲੋ ਸਵੇਰ 1 ਕਿਲੋ ਸ਼ਾਮ 1 ਕਿਲੋ ਸ਼ਾਮ ਪਹਿਲੇ 15 ਦਿਨ ਅੱਛਾ ਠੀਕ ਹੈ ਪਹਿਲੇ 15 ਦਿਨ ਵਿੱਚ ਆ ਤੁਹਾਡਾ ਵੱਡਾ ਨਹੀਂ ਖਾਣਾ ਖਾਣ ਗਿਆ ਪਹਿਲੇ 15 ਦਿਨ ਅੱਛਾ ਤੁਸੀਂ ਇੰਜ ਕਰਨਾ ਹੈ ਕਿ ਪਹਿਲੇ 15 ਦਿਨ ਅੱਗੇ ਥੋੜਾ ਥੋੜਾ ਵੱਡਾ ਰੱਖਣਾ ਹੈ ਉੱਤੇ ਕੋ ਗੁੜ ਲੈ ਕੇ ਨਾ ਉਹਦੀ ਚਾਸ ਬਣਾ ਕੇ ਹਾਂਜੀ ਉਹਨਾਂ ਦੇ ਮੂੰਹ ਨਾਲ ਉਂਗਲ ਲਾ ਕੇ ਹੌਲੀ ਹੌਲੀ ਵੱਡੇ ਦੇ ਉੱਤੇ ਸੱਟ ਦੇਣਾ ਉਹ ਉਸ ਲਾਲਚ ਨਾਲ ਮੂੰਹ ਮਾਰਨਾ ਸ਼ੁਰੂ ਕਰ ਦੇਣਾ ਯਾਨੀ ਕਿ ਕੱਟੀਆਂ ਉਸੇ ਲਾਲਚ ਨਾਲ ਮੂੰਹ ਮਾਰਨ ਲੱਗ ਪਿਆ ਥੋੜੀ ਜੀ ਇੱਕ ਵੱਡੀ ਕੱਟੀ ਉਹਨਾਂ ਤੋਂ ਵੱਡੀ ਕੱਟੀ ਵਿੱਚ ਛੱਡ ਦੇਣੀ ਜਿਲੇ ਉਹ ਵੱਡਾ ਖਾਣਗੇ ਉਹਨਾਂ ਨੂੰ ਵੇਖ ਕੇ ਵੱਡਾ ਖਾਣਗੇ ਕਿਉਂਕਿ ਦੋਸਤਾਂ ਦਾ ਮਸਲਾ ਸੀ ਕਿ ਵੱਡਾ ਪਹਿਲੇ ਨਹੀਂ ਖਾਂਦੀਆਂ ਅੱਛਾ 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 40 ਰੁਪਏ 40.66 ਰੁਪਏ ਦਾ ਫੀ ਕਿਲੋ ਦੁੱਧ ਹੈ ਪਹਿਲੇ 15 ਦਿਨ ਤੁਸੀਂ 2 ਕਿਲੋ ਪਵਾਉਣਾ 1 ਕਿਲੋ ਸਵੇਰ 1 ਕਿਲੋ ਸ਼ਾਮ ਹਾਂਜੀ 2 ਕਿਲੋ ਬਣ ਗਿਆ 93 ਰੁਪਏ ਉਹਦਾ ਖਰਚਾ ਹੈ ਜੀ 93 ਰੁਪਏ 15 ਦਿਨ ਦਾ 1399 ਰੁਪਏ ਦਾ ਦੁੱਧ ਬਣੇਗਾ ਜੀ 15 ਦਿਨ ਦਾ ਟੋਟਲੀ 1399 ਰੁਪਏ 99 ਰੁਪਏ ਖਰਚਾ ਆਉਂਦਾ ਜੀ ਵਾਹ ਠੀਕ ਹੈ ਕਮਾਲ ਹੈ ਪਹਿਲੇ 15 ਦਿਨ ਅੱਛਾ ਫਿਰ 1 ਮਹੀਨੇ ਤੇ ਆ ਜਾਓ ਜੀ ਅੱਛਾ ਜੀ ਜਿਲੇ 1 ਮਹੀਨਾ 15 ਦਿਨ ਤੋਂ ਬਾਅਦ 1 ਮਹੀਨਾ ਤੁਸੀਂ 1.5 ਕਿਲੋ ਸਵੇਰ ਤੇ 1.5 ਕਿਲੋ ਸ਼ਾਮ ਪਿਲਾਣਾ 1.5 ਕਿਲੋ ਸਵੇਰ ਤੇ 1.5 ਕਿਲੋ ਸ਼ਾਮ 1.5 ਕਿਲੋ ਸਵੇਰ ਤੇ 1.5 ਕਿਲੋ ਸ਼ਾਮ ਪਵਾਉਣਾ ਹੈ ਹਾਂਜੀ ਉਹ ਜਨਾਬ ਤੁਹਾਡਾ 140 ਰੁਪਏ ਦਾ ਬਣੇਗਾ 1.5 ਕਿਲੋ ਸਵੇਰ ਤੇ 1.5 ਕਿਲੋ ਸ਼ਾਮ 140 ਰੁਪਏ ਪਰ ਦਿਨ ਦਾ ਇੱਕ ਕੱਟੀ ਦਾ ਖਰਚਾ ਹੋਵੇਗਾ ਠੀਕ ਹੋ ਗਿਆ ਹਾਂਜੀ ਉਹ ਜਨਾਬ ਤੁਹਾਡਾ 1 ਮਹੀਨੇ ਦਾ 4199 ਰੁਪਏ ਬਣੇਗਾ ਯਾਨੀ ਕਿ ਟੋਟਲੀ ਪਹਿਲੇ 15 ਦਿਨ ਪਾ ਕੇ ਇਸ ਤੋਂ ਅਗਲੇ 15 ਉਹਦਾ 1399 ਰੁਪਏ ਦਾ ਹਾਂਜੀ ਆ 4199 ਰੁਪਏ ਖਰਚਾ ਤੁਹਾਡਾ 1.5 ਮਹੀਨੇ ਦੀ ਕੱਟੀ ਨਾਲ ਤੁਸੀਂ 1/2 ਕਿਲੋ ਵੰਡੇ ਦੀ ਐਵਰੇਜ ਲਾਉਣੀ ਹੈ ਅੱਛਾ ਅੱਛਾ ਉਹ 1/2 ਕਿਲੋ ਵੰਡਾ 27 ਤੋਂ 28 ਰੁਪਏ ਦਾ 2230 ਰੁਪਏ ਦਾ ਕਾਫ ਸਟਾਰਟਰ ਹੈ ਛੱਜੀ ਮਾਰ ਵਾਲਿਆਂ ਦਾ ਡਾਕਟਰ ਖਾਲਦ ਪ੍ਰਵੇਸ਼ ਸਾਹਿਬ ਦਾ ਬਹੁਤ ਅੱਛਾ ਰਿਜ਼ਲਟ ਹੈ ਬਿਹਤਰੀਨ ਰਿਜ਼ਲਟ ਹੈ ਬਹੁਤ ਅੱਛੀ ਫੀਡ ਹੈ 1 ਮਿੰਟ ਇੱਥੇ ਮੈਂ ਤੁਹਾਡੇ ਛੱਜੀ ਮਾਰ ਵੰਡਾ ਤਾਂ ਲੱਭਦਾ ਨਹੀਂ ਪਿਆ ਜੀ ਉਹ ਸਰ ਛੱਜੀ ਮਾਰ ਵੰਡਾ ਲੱਭ ਜਾਵੇਗਾ ਇਨਸ਼ਾਅੱਲਾ ਮੈਂ ਡਿਸਟ੍ਰੀਬਿਊਸ਼ਨ ਲੈ ਰਿਹਾ ਮੈਂ ਥੋੜ੍ਹਾ ਜਿਹਾ ਬਿਜ਼ੀ ਸਾਂ ਹਾਂਜੀ ਅਤੇ ਹਰ ਦੋਸਤ ਨੂੰ ਪੂਰੇ ਪਾਕਿਸਤਾਨ ਵਿੱਚ ਵੀ ਡਿਲੀਵਰੀ ਦਿਆਂਗੇ ਲੇਕਿਨ ਉਸਦੇ ਵਾਸਤੇ ਕੋਈ 10 ਤੋਂ 15 ਦਿਨ ਲੱਗਣੇ ਨੇ ਠੀਕ ਹੈ ਅੱਛਾ 1/2 ਕਿਲੋ ਵਿੱਚ ਜਿਹੜਾ ਵੰਡਾ ਤੁਸੀਂ ਪਾਉਣਾ ਹੈ ਨਾ ਜੀ ਉਹਦਾ 1 ਮਹੀਨੇ ਦਾ ਖਰਚਾ ਹੈ 836 ਰੁਪਏ 836 ਰੁਪਏ ਮੈਂ ਟੋਟਲ ਤੁਹਾਨੂੰ ਸਾਰਾ ਕਰਕੇ ਦਿਆਂਗਾ ਅੱਛਾ 1.5 ਮਹੀਨਾ ਇੱਥੇ ਜਨਾਬ ਤੁਹਾਡਾ 1.5 ਮਹੀਨਾ ਹੋ ਗਿਆ ਜੀ ਮੁਕੰਮਲ ਹਾਂਜੀ 1.5 ਮਹੀਨਾ ਹਾਂਜੀ ਉਹਦੇ ਵਿੱਚ 6000 ਦੀ ਕੱਟੀ ਹਾਂਜੀ 6434 ਰੁਪਏ 1 ਮਹੀਨੇ ਦਾ ਵੱਡੇ ਦਾ ਹਾਂਜੀ ਅਤੇ ਦੁੱਧ ਦਾ ਖਰਚਾ ਹੈ ਆਹ 12434 ਰੁਪਏ ਖਰਚਾ ਹੋ ਗਿਆ 1.5 ਮਹੀਨੇ ਦਾ 1.5 ਮਹੀਨੇ ਦਾ 12434 ਰੁਪਏ ਖਰਚਾ ਇਹਦੇ ਵਿੱਚ 6000 ਦੀ ਕੱਟੀ ਵੀ ਸ਼ਾਮਲ ਹੈ ਵਾਹ ਠੀਕ ਹੈ ਬੱਲੇ ਜੀ ਬੱਲੇ ਹੁਣ ਤੁਸੀਂ ਜਨਾਬ ਅਗਲੀ ਗੱਲ 1 ਮਹੀਨਾ ਹੋਰ ਜੀ ਠੀਕ ਹੈ 1 ਮਹੀਨਾ ਜਿਹੜਾ ਇੱਥੇ 1.5 ਮਹੀਨਾ ਮੁਕੰਮਲ ਹੋ ਗਿਆ ਹਾਂਜੀ ਜਿਹੜਾ ਅਗਲਾ ਮਹੀਨਾ ਹੈ ਨਾ ਜੀ ਹਾਂਜੀ ਠੀਕ ਹੈ ਉਹਦੇ ਵਿੱਚ 1 ਲੀਟਰ ਦੁੱਧ ਪਵਾਉਣਾ ਸਿਰਫ ਇੱਕ ਦਿਨ ਜਿਹੜਾ ਅਗਲਾ ਮਹੀਨਾ ਸਟਾਰਟ ਹੋਵੇਗਾ 1.5 ਮਹੀਨੇ ਤੋਂ ਅਗਲਾ ਮਹੀਨਾ ਸਟਾਰਟ ਹੋਵੇਗਾ ਜੀ ਜੀ ਉਹਦੇ ਵਿੱਚ ਤੁਸੀਂ ਪਵਾਉਣਾ 1 ਲੀਟਰ ਸਵੇਰ ਜਾਂ ਸ਼ਾਮ ਨੂੰ ਹਾਂਜੀ ਇੱਕ ਟਾਈਮ ਦੇਣਾ ਦੁੱਧ ਦੇਣਾ ਸ਼ੁਰੂ ਕਰ ਦੇਣਾ ਕਿਉਂਕਿ 1.5 ਮਹੀਨੇ ਤੋਂ ਬਾਅਦ ਕੱਟੀਆਂ ਵੰਡਾ ਜ਼ਿਆਦਾ ਖਾਣਾ ਸ਼ੁਰੂ ਕਰ ਦਿੰਦੀਆਂ ਨੇ ਇਹਨਾਂ ਨੂੰ ਦੁੱਧ ਨੂੰ ਆਪਾਂ ਘਟਾ ਦੇਣਾ ਦੁੱਧ 1.5 ਮਹੀਨੇ ਬਾਅਦ 1 ਟਾਈਮ 1 ਕਿਲੋ ਦੁੱਧ ਦੇਣਾ ਦੇਣਾ ਲਾਜ਼ਮੀ ਹੈ ਠੀਕ ਹੈ ਠੀਕ ਹੈ ਉਹ ਜਨਾਬ 1399 ਰੁਪਏ ਦਾ ਦੁੱਧ ਬਣੇਗਾ 1 ਮਹੀਨੇ ਦਾ ਨਾਲ 850 ਰੁਪਏ ਦਾ ਵੰਡਾ ਹੈ ਪੌਣਾ ਕਿਲੋ ਉਹ 2250 ਰੁਪਏ ਉਸ 1 ਮਹੀਨੇ ਦਾ ਖਰਚਾ ਜੇ ਅੱਛਾ ਟੋਟਲ ਖਰਚਾ ਜਿਹੜਾ ਹੈ ਨਾ 2.5 ਮਹੀਨਿਆਂ ਤੱਕ ਹਾਂਜੀ 6000 ਦੀ ਕੱਟੀ ਪਲੱਸ ਆ ਸਾਰਾ ਖਰਚਾ 14683 ਰੁਪਏ ਵਿੱਚ 2.5 ਮਹੀਨਿਆਂ ਦੀ ਤੁਹਾਡੀ ਕੱਟੀ ਤਿਆਰ ਹੋ ਜਾਂਦੀ ਹੈ 2.5 ਮਹੀਨੇ 14600 14683 ਰੁਪਏ ਵਿੱਚ ਅੱਛਾ ਅੱਛਾ ਇਹਦੇ ਵਿੱਚ ਤੁਸੀਂ 500 ਰੁਪਇਆ ਇਹਨਾਂ ਦੇ ਐਂਟੀਬਾਇਟਿਕਾਂ ਦਾ ਲਾਉਣਾ ਜ਼ਿਆਦਾ ਤੋਂ ਜ਼ਿਆਦਾ 5 ਰੁਪਏ ਜਾਂ 10 ਰੁਪਏ ਫੀ ਡੋਜ਼ ਬਣਦੀ ਹੈ
लेकिन मैं 500 रुपया फी जानवर लाया 15,183 रुपए ढाई महीनों की कट्टी तैयार होगी। इन कट्टी की कीमत भी शामिल है, उनके अखराजात भी शामिल। ठीक है, ठीक है। अगर ढाई महीने तो लैके 6 महीने तक जी, ठीक है, वह खावेगी ढाई महीने तो लैके 6 महीने तक जनाब 1.5 किलो बंडा खावे। सिर्फ 1.5 किलो? 1.5 किलो डेली का? डेली का 1.5 किलो बंडा खावे। बंडा पावरफुल है, 1.5 किलो जिस दिन खाना शुरू कर देगी ना उस दिन 1.25 किलो वजन बढ़ाना नॉर्मल शुरू कर दे। ठीक है, आज जनाब 83 रुपये 83.61 रुपये डेली का खर्चा शुरू, दूध खत्म हो गया, सिर्फ वंडा शुरू हो गया 1.5 किलो वंडा जी, 1.5 किलो। ठीक है, ठीक है। उनके विच तुसी अगर लूसन या रोड ग्रास दिए या कोई होर शे शामिल करोगे खर्चा घट जाएगा, लेकिन 1.5 किलो वंडा जरूरी है। 6 महीने तक 1.5 किलो वंडा इस्तेमाल होगा, 8779 रुपए का वह वंडा इस्तेमाल होगा। अच्छा, ठीक है। हाँ जी, अगे आ जाओ जी, 6 महीने तो लैके 10 महीने तक 2 किलो वंडा इस्तेमाल होगा। 6 महीने? 6 महीने तो लैके 10 महीने तक 2 किलो वंडा स्टार्ट होगा। अच्छा, 2 किलो वंडा स्टार्ट हो गया। 2 किलो वंडा होगा, वह वंडा बनता है 13,320 रुपए का। हाँ जी, ठीक है। 6 महीने तक जरा 6 महीने से 10 महीने तक खर्चा टोटल थोड़ा बनता है ना। हाँ जी, 10 महीने तक जानवर का खर्चा। हाँ जी, वो 37,282 रुपए बनता है। 37,282 रुपए 10 महीने? 10 महीने में थोड़ी कट्टी 10 महीने की तैयार होगी 37,282 रुपए। आ खर्चा बनता है। ठीक है जी। अच्छा, हुन जनाब 37,282 रुपए जड़ा 10 महीने तक 12,510 रुपए अगले दिनों की 13 महीने तक, 13 महीने तक इंशाल्लाह गबन हो जाएगी। 13 महीने तक जो गबन हो जाएगी टोटल खर्चा किन्ना आ जाएगा? ऐसे आ गया। हाँ जी, 49,792 रुपए 13 महीने विच गबन हो जाएगी। कट्टी समेत खर्चा आएगा? कट्टी समेत 6,000 की कट्टी विच पाई है, लेकिन इन्दे विच इंजेक्शन वगैरह पाए ने, लेकिन थोड़ी मेहनत नहीं पाई। मेहनत नहीं पाई, ठीक है। वो तुसी 50 रख लो उन्नी मेहनत है, तुसी 10 रख लो उन्नी मेहनत है, तुसी 20 रख लो वो थोड़ी मेहनत ता ਤੁਹਾਡੀ ਮਿਹਨਤ ਉਹ ਹੈ ਜਿਹੜੀ ਤੁਹਾਡੀ 13 ਮਹੀਨੇ ਵਿੱਚ ਇਕੱਠੀ ਤਿਆਰ ਹੋ। ਯਾਨੀ ਕਿ 13 ਮਹੀਨਾ ਜੋ ਇਕੱਠੀ ਤਿਆਰ ਤਾਂ ਹੋ ਜਾਏ, ਲੇਕਿਨ ਉਹਨਾਂ ਨਾਲ ਉਹਨਾਂ ਜਾਨਵਰ ਵੀ ਹੋਣੇ ਨੇ, ਮੁਲਾਜ਼ਮ ਆਲਰੇਡੀ ਰੱਖਣਾ ਹੀ ਰੱਖਣਾ ਤੇ ਆਪ ਵੀ ਤਾਂ ਅੱਗੇ ਪਿੱਛੇ ਟਾਈਮ ਦੇਣਾ ਹੀ ਦੇਣਾ ਹੀ ਦੇਣਾ। ਉਹ ਮਿਹਨਤ ਕਾਹਦੀ ਹੋਈ? ਹਾਂਜੀ, ਇਹ ਤਾਂ ਜੁੰਗਾ ਉਹ ਜੋ ਇਕੱਠੀ ਤਕਰੀਬਨ 13 ਮਹੀਨਿਆਂ ਦੇ ਵਿੱਚ ਵੇਚ ਸਾਬ, ਉਹ ਕਿੰਨੇ ਦੀ ਤੁਹਾਡੇ ਅੰਦਾਜ਼ਾ ਸੇਲ ਹੋ ਸਕਦੀ? ਉਹ ਸਰ ਜਿਹੜੇ ਗੱਬਨ, ਹਰ ਬੰਦੇ ਨੂੰ ਪਤਾ ਹੈ ਜਿਹਨੇ ਇੱਕ ਡੰਗਰ ਵੀ ਰੱਖਿਆ ਹੋਇਆ, ਜਿਹੜੇ ਗੱਬਨ ਝੋਟੀ ਹੋਣ ਵਾਲੀ ਹੋਵੇ ਨਾ ਜੀ, ਸਵਾ ਲੱਖ ਲੈ, ਤੁਸੀਂ ਵੀ ਲੋਕਾਂ ਨੂੰ 250 ਰੁਪਏ ਕਿਲੋ ਲੈ ਕੇ ਦੇ ਰਹੇ ਜੇ, ਤੁਹਾਡੀਆਂ 240 ਰੁਪਏ, ਸਵਾ ਲੱਖ ਦੀ ਝੋਟੀ ਬਣਦੀ ਹੈ। ਹਾਂਜੀ ਹਾਂਜੀ ਹਾਂਜੀ, ਗੱਲ ਸਵਾ ਲੱਖ ਦੀ ਝੋਟੀ ਵਿੱਚ ਅਗਰ 49,792 ਨਹੀਂ 50,000 ਰੁਪਇਆ ਕਰੀਏ ਤੇ ਪਿੱਛੇ 75,000 ਰੁਪਇਆ ਬਚਦਾ ਫੀ ਝੋਟੀ। ਫੀ ਝੋਟੀ ਜੀ, ਬੇਸ਼ੱਕ ਜੀ, ਸਵਾ ਲੱਖ ਦੀ ਝੋਟੀ ਹੋਵੇ ਤੇ 75,000 ਬਚਦਾ ਹੈ ਕਿ ਨਹੀਂ ਬਚਦਾ? ਬਚਦਾ ਜੀ, ਬਚਦਾ। ਅੱਛਾ, ਇਹਦੇ ਵਿੱਚ ਅਗਰ ਰੋਡ ਗ੍ਰਾਸ ਨਾਲ ਸਾਇਲਜ ਜਾਂ ਅਲਫਾਲਫਾ ਦਿੱਤਾ ਜਾਵੇ ਤਾਂ ਖਰਚਾ 10,000 ਘੱਟ ਵੀ ਕੀਤਾ ਜਾ ਸਕਦਾ ਹੈ। ਹਾਂਜੀ, ਅਗਰ ਤੁਸੀਂ ਅਲਫਾਲਫਾ ਜਾਂ ਰੋਡ ਗ੍ਰਾਸ ਜਾਂ ਸਾਇਲਜ ਦਿਓ ਉਹਨਾਂ ਤਾਂ ਖਰਚਾ ਘਟਾਇਆ ਵੀ ਇਹਨਾਂ ਦੀ ਹੇ ਦੇਣੀ ਹੈ ਜਾਂ ਫਿਰ ਉਸ ਤਰੀਕੇ ਸਰ ਜਿਹੜਾ ਡਾਕਟਰ ਸਾਹਿਬ ਦਾ ਪਲਾਨ ਹੈ ਨਾ, ਹਾਂਜੀ, ਉਹਦੇ ਮੁਤਾਬਕ ਤਾਂ 2.5 ਕਿਲੋ ਤੁਹਾਨੂੰ ਮੈਂ ਸਾਰਾ ਵੰਡਾ ਦੱਸ ਦਿੱਤਾ ਜੀ। ਬੇਸ਼ੱਕ, ਠੀਕ ਹੈ। ਲੇਕਿਨ ਅਗਰ ਨਾਲ ਤੁਸੀਂ ਰੋਡ ਗ੍ਰਾਸ ਜਾਂ ਅਲਫਾ ਅਲਫਾ ਦੀ ਹੇ ਦੇਣੀ ਸ਼ੁਰੂ ਕਰ ਦਿਓ ਨਾ ਤਾਂ ਮਜ਼ੀਦ ਖਰਚਾ 8-10,000 ਘਟਾਇਆ ਜਾ ਸਕਦਾ। ਅੱਛਾ, ਮਜ਼ੀਦ 8-10,000 ਖਰਚਾ
ਸਾਡੀਆਂ ਕਟੀਆਂ ਸਰਦੀਆਂ ਵਿੱਚ ਫੁੱਲ ਸਰਦੀਆਂ ਵਿੱਚ ਅਸੀਂ ਲਿਆਂਦੀਆਂ ਨੇ ਜੀ। ਹਾਂਜੀ ਹਾਂਜੀ ਬੇਸ਼ੱਕ ਫੁੱਲ ਸਰਦੀਆਂ ਵਿੱਚ ਅਸੀਂ ਲਿਆਂਦੀਆਂ ਨੇ। ਹਾਂਜੀ ਫੁੱਲ ਸਰਦੀਆਂ ਦੇ ਵਿੱਚ ਜਾਨਵਰ ਵੱਡਾ ਡਿਸਟਰਬ ਹੋ ਜਾਂਦਾ, ਜਿਹੜੇ ਵੱਡੇ ਜਾਨਵਰ ਨੇ ਅਸੀਂ ਫੈਟਨਿੰਗ ਵਾਲੇ ਵੀ ਰੱਖੇ ਹੋਏ ਨੇ, ਮੱਝਾਂ ਵੀ ਰੱਖੀਆਂ ਹੋਈਆਂ ਨੇ, ਬਿਲਕੁਲ ਜੀ ਉਹ ਵੀ ਦੁੱਧ ਘਟਾ ਜਾਂਦੀਆਂ ਨੇ, ਜਾਨਵਰ ਫੈਟਨਿੰਗ ਵਾਲਾ ਵੀ ਗਰੋਥ ਘੱਟ ਕਰ ਜਾਂਦਾ ਜੀ ਜੀ। ਲੇਕਿਨ ਫੁੱਲ ਸਰਦੀ ਵਿੱਚ ਅਲਹਮਦੁਲਿਲਾ ਸਾਡੇ ਜਾਨਵਰ ਠੀਕ ਖੜੇ ਨੇ, ਕੋਈ ਮਸਲਾ ਮਸਾਇਲ ਨਹੀਂ ਆਇਆ। ਅਸੀਂ ਐਂਟੀਬਾਇਓਟਿਕ ਵਗੈਰਾ ਲਾ ਰਹੇ ਹਾਂ, ਅਸੀਂ ਦੂਸਰਾ ਲਾ ਰਹੇ ਹਾਂ, ਇਹਨਾਂ ਨੂੰ ਨਾਲ ਵਿਟਾਮਿਨ ਦੇ ਰਹੇ ਹਾਂ, ਠੀਕ ਹੈ। ਅੱਛਾ ਹੁਣ ਵੇਖੋ ਨਾ ਜੀ, ਥੋੜ੍ਹਾ ਜਿਹਾ ਅੱਗੇ ਆ ਜੂ ਜੀ। ਹਾਂਜੀ ਇਹ ਅਸੀਂ ਇਹ ਵੰਡੇ ਵਾਸਤੇ ਬਣਾਈ ਹੋਈ ਹੈ ਖੁਰਲੀ, ਠੀਕ ਹੈ। ਵੰਡਾ ਹਰ ਟਾਈਮ ਇਹਦੇ ਵਿੱਚ ਮੌਜੂਦ ਰਹਿੰਦਾ, ਹਰ ਟਾਈਮ ਵੰਡਾ ਇਹਨਾਂ ਦੇ ਅੱਗੇ ਪਿਆ ਰਵੇ, ਠੀਕ ਹੈ। ਜਿੰਨਾ ਦਿਲ ਕਰੇ ਖਾਵੇ, ਤਕਰੀਬਨ ਮੇਰੀਆਂ ਹੁਣ ਪੌਣਾ ਪੌਣਾ ਕਿਲੋ ਖਾ ਰਹੀਆਂ ਨੇ, ਪੌਣਾ ਪੌਣਾ ਕਿਲੋ ਹਾਂ, ਦੋ ਮਹੀਨੇ ਨਾਲੋਂ ਕੁਝ ਦਿਨ ਉੱਤੇ ਹੋ ਚੁੱਕੇ ਨੇ, ਦੋ ਚਾਰ ਦਿਨ, ਸਿਰਫ 15 ਤੋਂ 2.5 ਮਹੀਨੇ ਤੱਕ ਮੈਂ ਦੁੱਧ ਪਿਲਾਉਣਾ ਇਹਨਾਂ ਨੂੰ, ਉਸ ਤੋਂ ਬਾਅਦ ਮੈਂ ਦੁੱਧ ਬਿਲਕੁਲ ਹੀ ਖਤਮ ਕਰ ਦੇਣਾ। ਉਹਨਾਂ ਤੀਕਰ ਨਾ ਕਿਲੋ ਵੰਡਾ, ਹੁਣ ਪੌਣਾ ਕਿਲੋ ਵੰਡਾ ਖਾ ਰਹੀ ਸੀ ਫੀ ਕੱਟੀ, ਉਹਨਾਂ ਤੀਕਰ ਵੰਡਾ ਜਿਹੜਾ ਹੈ ਨਾ ਉਹ 1 ਕਿਲੋ ਕਰ ਜਾਵੇ ਜੀ, ਫਿਰ ਦੁੱਧ ਵੀ ਛੁਡਾਵਾਂਗੇ ਨਾਲ, ਉਹ ਵੰਡਾ ਥੋੜ੍ਹਾ ਜਿਹਾ 1.5 ਕਿਲੋ 1.5 ਕਿਲੋ ਤੱਕ ਕਰ ਜਾਵੇ। ਠੀਕ ਹੋ ਗਿਆ ਸਰ, ਇਹ ਜੀ ਮੁਕੰਮਲ ਤਫਸੀਲ ਸੀ ਜਿਹੜੀ ਮੈਂ ਦੱਸ ਦਿੱਤੀ ਦੋਸਤਾਂ ਨੂੰ। ਅਲਹਮਦੁਲਿਲਾ ਤੁਹਾਡੇ ਕੋਲ ਖੜੀਆਂ ਨੇ ਕੱਟੀਆਂ, ਤੁਸੀਂ ਚੈੱਕ ਕਰ ਲਓ, ਥੋੜ੍ਹਾ ਜਿਹਾ ਸਰਦੀ ਦੀ ਵਜ੍ਹਾ ਤੋਂ ਪਿਸ਼ਾਬ ਵਗੈਰਾ ਕਰ ਰਹੀਆਂ ਨੇ, ਗਲੀਆਂ ਗੁਲੀਆਂ ਧੋਈਆਂ ਨੇ, ਉਹਨਾਂ ਇਹਨਾਂ ਨੂੰ ਕੱਪੜਾ ਤਾਂ ਨਹੀਂ ਮਾਰਿਆ ਜਾ ਸਕਦਾ ਸੀ, ਲੇਕਿਨ ਠੀਕ ਨੇ, ਉੱਧਰ ਵੀ ਖੜੀਆਂ ਨੇ, ਆਹ ਵੀ ਅੰਦਰ ਵੀ ਠੀਕ ਹੈ। ਅਲਹਮਦੁਲਿਲਾ ਹਰ ਚੀਜ਼ ਵੇਖ ਲਓ, ਕੋਈ ਜਿਹੜੇ ਮੱਝ ਦੇ ਦੁੱਧ ਤੇ ਹਨ ਜਾਨਵਰ ਉਹ ਅੱਜ ਕੱਲ੍ਹ ਲਿਚਕੇ ਫਿਰਦੇ ਨੇ, ਲੇਕਿਨ ਆਹ ਬਿਲਕੁਲ ਠੀਕ ਖੜੇ ਨੇ। ਠੀਕ ਹੈ ਸਰ, ਬਹੁਤ ਮਿਹਰਬਾਨੀ, ਮਿਹਰਬਾਨੀ, ਵੀਡੀਓ ਕਾਫੀ ਲੰਬੀ ਹੋ ਗਈ ਜੀ।